कैमरा जूम करना शिवाला भाई मंदिर च आउण ते जदों मैं इलैक्शन भी शुरू कीती है और इलैक्शन दा कोई इह जिहा दिन नहीं सी जदों असी इस पवित्र थां ते आके नतमस्तक हो के भोले शंकर महाराज की कृपा बख्शिश लैके उन्हां दी दया दृष्टि दे पात्र बन के आपका हर रोज का जीवन वैसे भी बतीत करते रहे और इलैक्शन च मेरे सुभाग चंगे कि मैनू इस इलाके की सेवा करन दा मौका मिलिया रूबरू लोगों के होने का मौका मिलिया जेड़े रोज अठों पैरी आके भोले शंकर जी के चरण परसते रहे और खुशियां लेंदे रहे और मैं इसलिए भी अज आया कि अज समुचे साध संगत अज इत्थे बैठी है इन्होंने मेरी इलैक्शन च भी और मुड़ के जो समा आया कोई इनू औखा समा कवे मैं तो इनू कहना चढ़ती कला का समा उहदे च भी इन्हां दी अरदासां बेनतियां ने अज सच्चाई की वड्डी जित होई और एडा वड्डा कोर्ट का फैसला आया जो सियासी विरोधी पंजाब दे भले दी थां परसनल किड़ा कढ़दे सी रब दे रंग वेखो परमात्मा दे रंग वेखो भोले शंकर जी दे रंग वेखो कि जिहड़े अहंकार नाल कहिंदे सी कि असीं परचा कराया वह मेरी नाल दी सैल च पई सी मतलब कहण दा भाव कि अहंकार नहीं चंगा और मैं अज भी उन्हां दी भी दुआ करके आया कि परमात्मा क्योंकि मैनू उन्हां दी परिवार दा उन्हां दी बेटी दा साडी भैन नवजोत कौर दर्द सिद्धू जी दा मैं दर्द महसूस करदा मैं अज उन्हां लई भी अरदास कीती है कि सार साहब उन्हां दे वापस आउण ਉਹ ਬੇਟੀ ਨੂੰ ਆਪਦੇ ਬਾਪ ਦਾ ਪਿਆਰ ਜ਼ਰੂਰ ਮਿੱਠੀ ਸਰ ਅਨੇਕਾਂ ਵਿਰੋਧੀ ਸੀ ਜਿਨ੍ਹਾਂ ਨੇ ਬੜਾ ਜ਼ੋਰ ਲਾਇਆ ਤੁਹਾਨੂੰ ਜੇਲ੍ਹ ਚ ਰੱਖਣ ਦੇ ਲਈ ਅਨੇਕਾਂ ਵਿਰੋਧੀ ਸਨ ਸਿਆਸੀ ਵਿਰੋਧੀ ਕੀ ਮੈਸੇਜ ਕੀ ਅੱਜ ਉਹਨਾਂ ਵਿਰੋਧੀਆਂ ਨੂੰ ਮੇਰਾ ਤਾਂ ਉਹਨਾਂ ਨੂੰ ਜੀ ਕੀ ਮੈਸੇਜ ਹੈ ਰੱਬ ਉਹਨਾਂ ਨੂੰ ਸਮਰਥੀ ਬਖਸ਼ੇ ਭੋਲੇ ਸ਼ੰਕਰ ਜੀ ਉਹਨਾਂ ਨੂੰ ਸਮਰਥ ਬਖਸ਼ਣ ਪੰਜਾਬ ਦੇ ਭਲੇ ਲਈ ਤੁਹਾਨੂੰ ਲੋਕਾਂ ਨੇ ਵੋਟਾਂ ਦਿੱਤੀਆਂ ਸੀ ਪਹਿਲਾਂ ਵੀ ਅੱਜ ਵੀ ਪਰਸਨਲ ਕਿਹੜਾ ਕੱਢਣ ਵਾਸਤੇ ਨਹੀਂ ਦਿੱਤੀਆਂ ਜਿਨ੍ਹਾਂ ਨੇ ਪਰਸਨਲ ਕਿਹੜਾ ਕੱਢੀਆਂ ਕੀ ਬਣਿਆ ਜੀ ਅੱਜ ਚੰਨੀ ਸਾਹਿਬ ਕਿੱਥੇ ਨੇ ਦੋਵੇਂ ਸੀਟਾਂ ਤੋਂ ਹਰ ਗਏ ਮੈਂ ਤਾਂ ਇੱਥੇ 15 ਦਿਨ 'ਚ ਆ ਕੇ ਜੋ ਮੇਰੇ 'ਤੇ ਜ਼ਿੰਮੇਵਾਰੀ ਸੀ ਮੈਂ ਤਾਂ ਨਿਭਾ ਗਿਆ ਮੇਰੀ ਧਰਮ ਪਤਨੀ ਨੂੰ ਇਹ ਸੰਗਤ ਨਹੀਂ ਪਹਿਲਾਂ ਨਾਲੋਂ ਵੱਧ ਵੋਟਾਂ 'ਤੇ ਜਿਤਾਇਆ ਮੈਂ 23,000 'ਤੇ ਜਿੱਤਦਾ ਸੀ ਉਹਨੂੰ 26 'ਤੇ ਜਿਤਾ ਤਾ ਔਰ ਵਿਰੋਧੀ ਦੇ 22 MLA ਬਣੇ ਆ ਕਿਸੇ ਦੀ ਲੀਡ ਜਿੰਨੇ ਵੀ ਵਜ਼ੀਰਾ ਸੁੱਖੀ ਰੰਧਾਵਾ ਸਾਹਿਬ 500 ਵੋਟਾਂ ਤੋਂ ਘੱਟ 'ਤੇ ਜਿੱਤੇ ਕੋਈ 1,000 'ਤੇ ਜਿੱਤਿਆ ਕੋਈ 5,000 'ਤੇ ਜਿੱਤਿਆ ਅਤੇ ਮੇਰੀ ਧਰਮ ਪਤਨੀ ਤੋਂ 2 ਦਿਨ ਮੈਂ ਗਿਆ ਪ੍ਰਚਾਰ ਲਈ 10 ਦਿਨ ਉਹਨੇ ਪ੍ਰਚਾਰ ਕੀਤਾ 26,000 'ਤੇ ਜਿਤਾ ਤਾ ਸੰਕੇਤ ਦਿੱਤਾ ਸ਼ਾਇਦ ਸਿਟਿੰਗ ਚੀਫ ਮਿਨਿਸਟਰ ਕਦੇ ਨਹੀਂ ਹਰਿਆ ਉਹ ਦੋਵੇਂ ਸੀਟਾਂ ਹਰ ਗਿਆ ਕਾਂਗਰਸ ਦਾ ਪ੍ਰਧਾਨ ਵੇਲਾ ਹੋ ਗਿਆ ਇਸ ਲਈ ਸਿਆਸੀ ਕਿਹੜਾ ਨਾ ਕੱਢੋ ਜੋ ਲੋਕਾਂ ਨਾਲ ਵਾਅਦੇ ਕੀਤੇ ਲੋਕਾਂ ਦੇ ਭਲੇ ਲਈ ਇਲਾਕੇ ਦੀ ਤਰੱਕੀ ਲਈ ਖੁਸ਼ਹਾਲੀ ਲਈ ਇੰਡਸਟਰੀ ਲਈ ਵਪਾਰੀ ਲਈ ਨੌਜਵਾਨ ਦੀ ਨੌਕਰੀ ਲਈ ਉਹਦੇ ਵੱਲ ਧਿਆਨ ਦਿਓ ਇਹ ਨਫ਼ਰਤ ਦੀ ਪੋਲਿਟਿਕਸ ਹੈ ਅਹੰਕਾਰ ਘ੍ਰਿਣਾ ਦੀ ਜਿਹੜੀ ਪੋਲਿਟਿਕਸ ਲੱਲੂ ਕੋਲੇ ਕਮਲੀਆਂ ਰੱਬ ਸਿੱਧੀ ਪਾਵੇ ਅਗਲੀ ਦੀ ਰਣਨੀਤੀ ਹੈ ਡਾਕਟਰਾਂ ਦੀ
ਸਹੂਲਤਾਂ ਦੀ ਘਾਟ ਨਾਲ ਜੂਝ ਰਹੇ ਮੁਹੱਲਾ ਕਲੀਨਿਕ ਦਾ ਕੀ ਫਾਇਦਾ ਹੋ ਪੰਜਾਬ ਦੀ ਜਨਤਾ ਨੂੰ? ਦੇਖੋ ਮੇਰੀ ਤਾਂ ਆਪ ਸਰਕਾਰ ਨੂੰ ਇੱਕ ਬੇਨਤੀ ਹੈ, ਮੰਨਣੀ ਤਾਂ ਨਹੀਂ ਉਹਨਾਂ ਨੇ ਤੇ ਨਾ ਮੰਨਣ ਮੈਨੂੰ ਕੀ, ਆਪਾਂ ਤਾਂ ਬੇਨਤੀ ਕਰ ਸਕਦੇ, ਰਿਕੁਐਸਟ ਕਰ ਸਕਦੇ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਕਿ ਭਾਈ ਜੇ 92 ਸੀਟਾਂ ਆਈਆਂ ਨਾ ਤਾਂ ਹੰਕਾਰ ਨਾ ਕਰ ਲਿਓ। ਇਸ ਤੋਂ ਪਹਿਲਾਂ ਕਈ ਪਾਰਟੀਆਂ ਦੀ 97 ਸੀਟਾਂ ਵੀ ਆਈਆਂ, ਕਈਆਂ ਦੀ 100 ਤੱਕ ਨੇੜੇ ਵੀ ਆਈ ਹੈ ਅਤੇ ਅਖੀਰ 'ਚ ਕੰਮ ਮਾੜਾ ਹੀ ਹੋਇਆ। ਤੁਸੀਂ ਕੰਮ ਕਰੋ ਜਿਹੜਾ ਕਰਨਾ, ਔਰ ਲੋਕਾਂ ਨੂੰ ਜੇ ਤੁਸੀਂ ਡਾਕਟਰਾਂ ਨੂੰ ਸਤਿਕਾਰ ਨਹੀਂ ਦੇ ਸਕਦੇ, ਦੇਖੋ ਰਾਜ ਬਹਾਦਰ ਜੀ ਨਾ ਕੇਵਲ ਪੰਜਾਬ ਦੀ ਸ਼ਾਨ ਹੈ ਨਾ ਹਿਮਾਚਲ ਦੀ ਸ਼ਾਨ ਹੈ, ਉਹ ਦੇਸ਼ ਅਤੇ ਦੁਨੀਆ ਦੀ ਸ਼ਾਨ ਹੈ, ਟੌਪ ਸਰਜਨ 'ਚੋਂ ਹੈ। ਕਈ ਸਰਕਾਰਾਂ ਨੇ ਉਹਨਾਂ ਨੂੰ ਰੱਖਿਆ, ਮਗਰ ਕਿਸੇ 77 ਸਾਲ ਦੇ ਬਜ਼ੁਰਗ ਨੂੰ ਆ ਕੇ ਇੱਕ ਅਨਐਜੂਕੇਟਡ ਤਾਂ ਮੈਂ ਨਹੀਂ ਕਹੂੰਗਾ, ਮਗਰ ਜਿਨ੍ਹਾਂ ਦੀ ਉਹਨਾਂ ਰਾਜ ਬਹਾਦਰ ਜੀ ਦੇ ਜੇ ਹਿਸਾਬ ਨਾਲ ਵੇਖੀਏ ਤਾਂ ਉਹਨਾਂ ਦੀ ਕੁਆਲੀਫਿਕੇਸ਼ਨਸ ਕਿੱਥੇ ਅਤੇ ਜੋੜਾ ਮਾਜਰਾ ਸਾਹਿਬ ਦੀ ਕਿੱਥੇ, ਉਹ ਆ ਕੇ ਬੰਦਾ ਆਪਦੇ ਬਜ਼ੁਰਗ ਨੂੰ ਇਸ ਤਰ੍ਹਾਂ ਜਲੀਲ ਕਰੇ ਕਿ ਭਾਈ ਆਹ ਬੈੱਡ 'ਤੇ ਪੈ ਜਾਓ। ਭਾਈ ਬੈੱਡ ਦੇ ਪੈਸੇ ਤਾਂ ਦੇ ਦਿਓ, ਰਾਜ ਬਹਾਦਰ ਜੀ ਨੇ ਜੇਬ 'ਚੋਂ ਤਾਂ ਨਹੀਂ ਦੇਣੇ। ਇਸ ਤਰ੍ਹਾਂ ਹਰ ਸਪੈਸ਼ਲਿਸਟ ਨੂੰ ਦਫ਼ਤਰਾਂ 'ਚ ਜਾ ਕੇ ਅਫਸਰਾਂ ਨੂੰ ਜਲੀਲ ਕੀਤਾ ਜਾ ਰਿਹਾ। ਪਹਿਲਾਂ ਇਨਫਰਾਸਟ੍ਰਕਚਰ ਦਿਓ, ਇਲਾਜ ਕੰਧਾਂ ਨੇ ਨਹੀਂ ਕਰਨੇ, ਇਲਾਜ ਹੈ ਉਹਨਾਂ ਡਾਕਟਰਾਂ ਦੇ ਹੱਥਾਂ 'ਚ, ਅਤੇ ਜਾਂ ਇਲਾਜ ਹੈ ਹੱਥਾਂ ਤੋਂ ਬਾਅਦ ਉਹ ਮਸ਼ੀਨਾਂ 'ਚ ਜਿਨ੍ਹਾਂ ਨੇ ਡਾਇਗਨੋਸਿਸ ਕਰਨਾ। ਜੇ ਤੁਸੀਂ ਇਨਫਰਾਸਟ੍ਰਕਚਰ ਨਹੀਂ ਦਿਓਗੇ, ਡਾਕਟਰ ਦਾ ਸਤਿਕਾਰ ਨਹੀਂ ਕਰੋਗੇ, ਤਾਂ ਕੰਧ ਨੇ ਕੀ ਕਰ ਦੇਣਾ? ਸੇਵਾ ਕੇਂਦਰ 'ਚ ਭਾਵੇਂ 20 ਕਰੋੜ ਲਾ ਦਿਓ, ਜੇ PGI 'ਚ ਜਾ ਕੇ ਜਿੱਥੇ ਗਰੀਬਾਂ ਦਾ ਇਲਾਜ ਐਡਾ ਵਧੀਆ ਅਤੇ ਸਸਤਾ ਹੁੰਦਾ, ਉੱਥੇ ਜੇ ਪੈਸੇ ਨਹੀਂ ਦਿਓਗੇ ਤਾਂ ਇਲਾਜ ਤਾਂ ਹੋਣਾ ਨਹੀਂ। ਔਰ ਜੋ ਇਹ ਸੋਚ ਹੈ, ਇਹ ਸੋਚ ਬਦਲਣ ਦੀ ਲੋੜ ਹੈ। ਔਰ ਇਹੀ ਗੱਲਾਂ ਹਰ ਮਹਿਕਮੇ ਦੀਆਂ ਨੇ। ਲੋਅ ਐਂਡ ਆਰਡਰ ਐਡਾ ਵੱਡਾ ਮੁੱਦਾ, ਇਹਨਾਂ ਨੂੰ ਪੁੱਛੋ ਡਿਵੈਲਪਮੈਂਟ ਕਿੱਡਾ ਵੱਡਾ ਮੁੱਦਾ ਹੈ, ਨੌਕਰੀ ਕਿੱਡਾ ਵੱਡਾ ਮੁੱਦਾ। ਔਰ ਜੋ ਐਕਸਾਈਜ਼ ਦੀ ਗੱਲ ਅਸੀਂ ਕਰਦੇ ਸੀ ਕੱਲ੍ਹ, ਐਡਾ ਵੱਡਾ ਐਕਸਾਈਜ਼ ਦਾ ਦਿੱਲੀ 'ਚ ਰੇਡ ਹੋਇਆ, ਕਿਉਂ ਹੋਇਆ? ਨਾ ਤਾਂ ਆਮਦਨ ਵਧੀ, ਔਰ ਜੋ ਪੈਸੇ ਕਮਾਏ ਜਾ ਰਹੇ ਸੀ ਕਿ ਸਿਰਫ ਇਸ ਲਈ ਕਮਾਏ ਜਾ ਰਹੇ ਸੀ ਕਿ ਕੋਈ ਇਹਨਾਂ ਨੇ ਹਿਮਾਚਲ ਦੀ ਇਲੈਕਸ਼ਨ ਲੜਨੀ ਹੈ ਔਰ ਗੁਜਰਾਤ ਦੀ ਇਲੈਕਸ਼ਨ ਲੜਨੀ ਹੈ। ਪੰਜਾਬ ਦੇ ਖਜ਼ਾਨੇ ਨੂੰ ਦੂਜੇ ਸੂਬਿਆਂ ਦੀ ਇਲੈਕਸ਼ਨ ਵਾਸਤੇ ਨਾ ਲੁੱਟੋ। ਔਰ ਜਿਨ੍ਹਾਂ ਲੋਕਾਂ ਨੇ ਦਿੱਲੀ 'ਤੇ ਸ਼ਰਾਬ ਮਾਫੀਆ ਨੇ ਕਬਜ਼ਾ ਕੀਤਾ, ਉਹਨਾਂ ਨੇ ਕਬਜ਼ਾ ਪੰਜਾਬ 'ਚ ਕੀਤਾ, ਅਤੇ ਕੀ ਉਹਨਾਂ 'ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਔਰ ਦੂਜੀ ਗੱਲ ਦੇਖੋ, ਹਰ ਜਗ੍ਹਾ ਹੀ ਅੱਜ ਜੋ ਇਹਨਾਂ ਦੇ ਵਾਅਦੇ ਸਨ ਉਹ ਪੂਰੇ ਨਹੀਂ ਹੋ ਰਹੇ, ਨਾ ਇੰਡਸਟਰੀ ਨਾਲ, ਵਪਾਰੀ ਨਾਲ, ਨਾ ਨੌਜਵਾਨ ਨਾਲ, ਨਾ ਮੁਲਾਜ਼ਮ ਨਾਲ, ਹਰੇਕ ਕੋਈ ਦੁਖੀ ਹੈ। ਮਗਰ ਉਸ ਵੱਲ ਧਿਆਨ ਨਹੀਂ, ਕੇਵਲ ਹੰਕਾਰ ਦੀ ਗੱਲ। ਅੱਛਾ, ਇਸ਼ਤਿਹਾਰ ਦੇ ਦਿੰਦੇ ਪੰਜਾਬ, ਕਹਿੰਦੇ ਮੈਂ ਹਰਪਾਲ ਚੀਮਾ ਸਾਹਿਬ ਨੂੰ, ਵੈਸੇ ਮੈਨੂੰ ਥੋੜ੍ਹਾ ਦੁੱਖ ਤਾਂ ਹੁੰਦਾ, ਉਹਨਾਂ ਨੇ ਚੀਕਾਂ ਬੜੀਆਂ ਮਾਰਨੀਆਂ ਅੱਜ ਮੇਰੇ ਬਿਆਨ 'ਤੇ, ਮਗਰ ਮੈਂ ਹਰਪਾਲ ਚੀਮਾ ਸਾਹਿਬ ਨੂੰ ਕਹਿੰਦਾ ਕਿ ਪਤਾ ਨਹੀਂ ਪੰਜਾਬ ਦਾ ਭਵਿੱਖ ਤੁਹਾਡੇ ਹੱਥਾਂ 'ਚ ਸੁਰੱਖਿਅਤ ਹੈ ਕਿ ਨਹੀਂ। ਮੈਂ ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀ, ਕਹਿੰਦੇ ਜੀ ਅਸੀਂ ਪੇਪਰਲੈਸ ਬਜਟ ਲਿਆਏ ਹਾਂ, ਔਰ ਬੜਾ ਬਜਟ, ਮਤਲਬ ਬਜਟ 'ਚ ਬੜਾ ਰੌਲਾ ਪਾ ਕੇ ਦੱਸਿਆ, 21 ਲੱਖ ਦਾ ਬਚਾਅ ਹੋ ਗਿਆ। ਅਤੇ ਚੀਮਾ ਸਾਹਿਬ ਉਸ ਤੋਂ ਬਾਅਦ ਜਿਹੜਾ 5 ਕਰੋੜ ਦੇ ਇਸ਼ਤਿਹਾਰ ਜੇ ਛੱਡੇ ਆ ਬਜਟ ਪਿੱਛੇ, ਇਸ਼ਤਿਹਾਰ ਵੀ ਕਿੱਥੇ ਦੇ ਛੱਡੇ ਹਿਮਾਚਲ, ਹੁਣ ਪੰਜਾਬ ਦੇ ਬਜਟ ਦਾ ਹਿਮਾਚਲ 'ਚ ਕੀ ਲੋਕਾਂ ਨੂੰ ਮਿਲਣਾ ਜੀ? ਇੱਥੇ ਤਾਂ ਪੰਜਾਬ ਦਾ ਨਹੀਂ, ਹਲੇਸਾ ਪੂਰਾ ਪੰਜਾਬ ਦੇ ਲੋਕਾਂ ਨੂੰ ਪੂਰੀ ਸਹੂਲਤ ਨਹੀਂ ਮਿਲ ਰਹੀ, ਤੁਸੀਂ ਕੇਰਲਾ ਵੀ ਦੇ ਆਏ ਇਸਦਾ ਇਸ਼ਤਿਹਾਰ, ਉੱਥੋਂ ਵੀ ਇੱਕ ਮੌਕਾ ਮੰਗਿਆ ਜਾ ਰਿਹਾ ਜੀ ਉਹਨਾਂ ਨੂੰ। ਉਹ ਭਾਈ ਲੋਕਾਂ ਨੂੰ ਨਾ ਠੱਗੋ, ਮੇਰੀ ਤਾਂ ਇਹਨਾਂ ਨੂੰ ਇਹ ਬੇਨਤੀ ਹੈ, ਔਰ ਤੁਸੀਂ ਵੇਖੋ ਕਹਿੰਦਾ 21 ਲੱਖ ਬਚਾਇਆ, ਇਹਨਾਂ ਨੂੰ ਇਹ ਪੁੱਛਿਓ ਜਾ ਕੇ ਕਿ ਸਿਆਸੀ ਕਿਹੜਾ ਕਰਨ ਵਾਸਤੇ ਮੇਰੇ ਲਈ ਇਹਨਾਂ ਨੂੰ ਕੋਈ ਹਾਈਕੋਰਟ ਕਾਬਲ ਵਕੀਲ ਨਹੀਂ ਲੱਭਿਆ, ਬੜੇ ਨੇ ਇਹਨਾਂ ਨੂੰ ਲੱਭਿਆ, ਇੱਕ 20-20 ਲੱਖ ਇੱਕ ਤਰੀਕ ਵਾਸਤੇ ਕੋਰਟ ਲਾਇਰ ਨੂੰ ਦਿੱਤਾ। ਮੈਂ ਕਹਿੰਦਾ 50 ਦੇ ਦਿਓ ਮੈਨੂੰ, ਉਸ ਗੱਲ ਦਾ ਨਹੀਂ, ਮਗਰ ਆਪ ਆਪਣੀ ਜੇਬ 'ਚੋਂ ਦਿੰਦੇ ਨਾ, ਕੇਜਰੀਵਾਲ ਸਾਹਿਬ ਦੇ ਦਿੰਦੇ ਜਾਂ ਭਗਵੰਤ ਮਾਨ ਦੇਦਾ, ਪੰਜਾਬ ਦੇ ਖਜ਼ਾਨੇ ਨੂੰ ਕਿਉਂ ਲੁੱਟਿਆ? ਜਿਹੜੀ ਕਹਿੰਦੇ 21 ਲੱਖ ਦੀ ਬੱਚਤ ਹੋਈ ਆ, 5 ਕਰੋੜ ਤਾਂ ਮੇਰੇ ਕੇਸ ਇਕੱਲੇ 'ਤੇ ਖਰਚਦਾ ਦੋਵੇਂ ਸਰਕਾਰਾਂ ਨੇ, ਅਤੇ ਕੀ ਹੈ ਪੰਜਾਬ ਦੇ ਖਜ਼ਾਨੇ ਦੀ ਲੁੱਟਣੀ? ਇਸ ਲਈ ਲੋਕਾਂ ਨੂੰ ਮੂਰਖ ਨਾ ਬਣਾਓ, ਲੋਕਾਂ ਨੂੰ ਜਿਹੜੇ ਵਾਅਦੇ ਕੀਤੇ ਆ ਉਹ ਦਿਓ। ਤੁਸੀਂ ਆਪ ਜੀ ਜਾਨ ਬਚਾ ਕੇ ਰੱਖੋ, ਮੈਂ ਪਹਿਲੀ ਵਾਰ ਦੇਖੋ ਇਹ, ਮੈਂ ਮੁਲਾਜ਼ਮਾਂ ਨਾਲ ਮੇਰੀ ਬੜੀ ਵੱਡੀ ਹਮਦਰਦੀ ਹੈ, ਔਰ ਉਹਨਾਂ ਦੀ ਵੀ ਅੱਖਾਂ ਖੁੱਲ ਗਈਆਂ ਨੇ ਜਿਨ੍ਹਾਂ ਦੇ ਧਰਨਿਆਂ 'ਚ ਜਾ ਕੇ ਬੈਠਿਆ ਜਾਂਦਾ ਸੀ ਕਾਂਗਰਸ ਵੇਲੇ। ਆਪ ਦੇ ਲੀਡਰ ਉਹ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, ਪਹਿਲੀ ਕੈਬਨਿਟ 'ਚ ਤੁਹਾਨੂੰ ਪੱਕਾ ਕਰਾਂਗਾ, ਤੁਹਾਡੇ ਸਾਹਮਣੇ ਆ ਪੱਕੇ, ਤਾਂ ਮੈਨੂੰ ਲੱਗਦਾ ਡਾਂਗਾ ਮਾਰ ਮਾਰ ਉਹਨਾਂ ਦਾ ਸਰੀਰ ਕਰ ਦੇਣਾ ਇਹਨਾਂ ਨੇ। ਔਰ ਜੋ ਜਿਸ ਤਰ੍ਹਾਂ ਜਲਾਲਤ ਸਹਿਣੀ ਪੈ ਰਹੀ ਹੈ,
जो अंदर जाके देखो अफसर ने एग्जैक्टिव लैजिस्लेचर एग्जैक्टिव कट्ठे काम करूगी तो लोगों को इंसाफ मिलेगा। हर दफ्तर से जाके पंगा पाते पहला तो अफसर नाल तो जब एग्जैक्टिव तो लैजिस्लेचर लड़ाई च पै जाऊ तो फिर की इंसाफ मिलेगा। ये हालात जो ने ना कोई लॉ एंड ऑर्डर दे बॉर्डर स्टेट है कोई चंगे नहीं जो गल्ला हो रही हैं। तो भाई जे तो इलेक्शन फ्री एंड फेयर हुई नहीं मिलेगा, मगर जे इलेक्शन जिवें पहला हो कांग्रेस कराउंदी रही है उस तरह हो जूगी फिर तो थोनू भी पता तो मिलेगा। सवाल है की मेरे मैं भाई अंदरों आया रंगली दुनिया का हले हौली हौली पता लग रहा तुम चार सवाल इको च कर दें जिथे बाबा जी तुम कहोगे उ पहला भी थोड़ी रजा न ही लड़े तो ही लड़ा लड़ू छटिया हूं भी जिथे कहोगे उ लड़ जाए तो फकर जे है जी जिथे कहोगे उ चले हूं तो पता नहीं उतो कर दी छू कि लड़ा वेखो जी मैं आपकी बेनती करा जी मैंने तो मेरी गल पुछो मैं आपकी गल का जवाब दे सकता मैं मान साहब के इन्होंने बयान न सहमत नहीं हाँ। देखो लोकतंत्र च डेमोक्रेसी च और खास तौर पर मैं कहना हर धर्म च जे मैं सिख हाँ या कोई मेरा हिंदू वीर है सब तो पहली गल ये सिखाई जाती है टॉलरेंस सत्कार हर धर्म का सत्कार करना हर धर्म नू मनन वाले का सत्कार करना। सो जो जिदी भावना उहदे उल्ट कोई कोई बयान देना मैं उन्हूं चंगा नहीं लगता। मगर मेरा वीर मेरी उम्र है 45 साल मान साहब की उम्र है 80 साल मैं एडे मेरे तो बहुत व्डे ने उम्र च मैं तो नहीं समझा सकता अंकल जी होर कहे कि आप समझा मेरी तो नहीं इन्नी समर्था मैं तो भाई उन्होंने भी फतवा पंजाब के लोगों ने बड़ा व्डा दिता मैं तो उस फतेह का सत्कार करना मगर मैं चाहूँगा गल वो हो जिसे च भाईचारिक सांझ बनी रहे जिसे पंजाब की तरक्की की गरी गल हो जिसे कम्यूनल हारमनी की गल हो गलों का पंजाब को फायदा कोई नहीं। और मैं समझदा जिहड़ा श्री साहब पाउंदा जां जिहड़ा जनेऊ पाउंदा वह कदे गलत काम सोच ही नहीं सकता। श्री साहब की वरतों भी तो जनेऊ की भी वरतों भी लोगों के भले लिए लोगों की रक्षा लिए तो हो सकती है लोगों को नुकसान पहुँचाने लिए नहीं हो सकती क्योंकि धर्म के बंदे धर्म का रस्ता वो किहड़ा प्यार का रस्ता सत्कार का रस्ता एक दूजे नाल सिर जोड़न दा रस्ता। अच्छा तो एमएलए लोग इत्थे बैठे हुए ने उहनां दी एक मुश्किल है जिहड़ी बस स्टैंड दे लागे चके उहनां दे कारोबार बंद हो चुके ने इधरों राह विचों रस्ता बंद कर दित्ता गया आवाजाही दा रस्ता जिहड़ा बंद कर दित्ता ओह भी मुश्किल इहनां दी है जिहड़ी साडे आसपास बैठे ने मैं मेनू हाले सुरेश महाजन जी साडे बड़े सत्कारयोग ने चेयरमैन रहे हैं मूवमेंट ट्रस्ट दे सारिआं नाल सारी जो इत्थे संगत बैठी है उन्हां नाल सलाह करके जो सब दी सलाह बनूगी ਉਹ ਹਿਸਾਬ ਨਾਲ ਜੋ ਕਹਿਣਗੇ ਅਸੀਂ ਵੀ ਜਾ ਕੇ ਆਵਾਜ਼ ਬੁਲੰਦ ਕਰਾਂਗੇ। ਸਰ ਐਮਐਲਏ ਜੀ ਸਰ ਆਖਰੀ ਸਵਾਲ ਹੈ ਐਮਐਲਏ ਦੀ ਜਦੋਂ ਇਲੈਕਸ਼ਨ ਹੋਈ ਸੀ ਤਾਂ ਕਾਂਗਰਸ ਦੇ ਕਈ ਕੌਂਸਲਰ ਛੱਡ ਕੇ ਜਿਹੜੇ ਆਮ ਇਹਦੇ ਚ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਸੀ ਲੇਕਿਨ ਤੁਹਾਡੇ ਤੇ ਜਦੋਂ ਕਾਰਵਾਈ ਹੋਈ ਤੁਰੰਤ ਜਿਹੜਾ ਅਕਾਲੀ ਦਲ ਚੋਂ ਨਿਕਲ ਕੇ ਤੇ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਹੱਥ ਫੜ ਲਿਆ ਉਹਨਾਂ ਦੇ ਪ੍ਰਤੀ ਕੀ ਹੈ?
थोड़ी दस देनी तुम मुड़ के फिर चमका देनी अगले की मजबूरी बना दोगे थोनू मैं एक होर दस दया मैनू थोड़े भी कई सेहत भारपूर वधिया लगता कोई ना थोड़ा सेहत सूहत का ध्यान रख्या करो मेरा तो इतने बाहर का चलो साडा नहीं कोलेस्ट्रॉल कोलेस्ट्रॉल घटिया अंदर जाके सब सैट हो गया मैं जेल आलियां नूं कहा एक वखरा दरवाजा जिहा बना दिओ जिवें जिंदल नूं लोक जांदे ना उत्थे इलाज लूज करा के तुहाडी सेहत सैट सुट रहे सेहत सैट रख्या करो बाले काजू बदम लड्डू वाल ना होया करो चीज़ तो चंगी है मगर बचा रख्या करो ठीक है थैंक यू।